वाहेगुरु जी का खालसा वाहेगुरु जी की फतेह। अनमोल गुरबाणी विचार चैनल विच आप जी का स्वागत है। निरंकार नाल जुड़न लई सब तो पहला जरूरी काम है कि अपने मन नूं काबू विच कीता जावे। मन नूं बाहरी मायावरी पदार्थां तों तोड़ के अंतर आत्मे गुरु नाल जोड़ना है। साडे दुखां दा कारण साडा मन है। जद तक असीं अपने मन नूं काबू नहीं करदे तद तक संसार विच ठोकरां खांदे रहांगे। मन नूं ज्यादातर दो चीजां तंग करदियां हन, एक है माया दी पकड़, दूसरी मोह दी पकड़। माया दा आनंद मानो पर इस दी पकड़ ना रखो। मोह दी पकड़ ऐसी है जिसने हर किसे नूं, चाहे वह गरीब जा अमीर है, अपनी पकड़ विच जकड़िया होया है। आम बंदा अपने धियां पुत्रां दे, पति पत्नी दे, परिवार दे मोह विच फसिया पिया है। परमेश्वर दे सच्चे प्रेम तों जानू ना होण करके दुनियावी मोह विच गलतान रहिंदा है। इत्थों तक कि उहनां कोलों निराश होण दे बावजूद वी इस मोह नूं नहीं छड्डदा। इस मोह दी जकड़ तों निकल के असली आनंद जो परमेश्वर दे प्यार विच है उस रस्ते दे तुरन नूं तैयार ही नहीं हुंदा। साडी अज दी इक ऐसे ही व्यक्ति दी साखी जिस नूं गुरु नानक पातशाह ने मुक्त होण नूं कहा, पर मोह दी ऐसी पकड़ के मुक्त होण नूं तैयार ही नहीं सी। कई जोनियां विच पिया पर मोह नहीं छड्डिया। अंत जदों समझ आई फिर लो पिया, टै पिया सतगुरुआं दे चरणां ते। पर इह किस तरह होया? कई जोनां विच पै के जिसने मोह नहीं छड्डिया हुण छड्डण नूं किस तरह तैयार हो गया? जिस समय उसने मोह छड्डण दा फैसला कीता उस समय ओह किस जून विच सी? गुरु नानक देव पातशाह जी दी इस साखी विचार नूं आप जी नाल अग्गे सांझा करन तों पहले आप जी अग्गे बेनती है, अगर वीडियो चंगी लगे तां इस नूं लाइक अते शेयर जरूर करना। जो चैनल ते नवे हन सबसक्राइब भी कर लेना अते बैल आइकन भी दबा लेना। अपने विचार कमेंट विच जरूर शेयर करना अते कमेंट विच वाहेगुरु जी जरूर लिखना। वाहेगुरु जी का खालसा वाहेगुरु जी की फतेह। श्री गुरु नानक देव जी सतनाम दा जाप करवाउंदे होए इक नगर तों बाहर इक खूह ते जा बैठे। उस खूह ते इक बजुर्ग आदमी बलदां नूं हाक रिहा सी। चार उस दे पुत्तर सन, उहनां नूं तार रिहा सी कि फलामना काम करो, अमका काम करो, नहीं तां भुखे मर जाओगे। मैं ना होवां तां तुसीं तां काम करना ही ना होया। इह गल्लां सुन के श्री गुरु नानक पातशाह जी ने कहा, भाई हुण तां तूं बुढ़ा हो गया है, इतना ना खपिया कर। ਇਹ ਮੋਹ ਬੜਾ ਦੁਖਦਾਈ ਹੈ, ਇਸ ਨੂੰ ਛੱਡ ਕੇ ਪਰਮੇਸ਼ਵਰ ਦਾ ਭਜਨ ਸਿਮਰਨ ਕਰ। ਤੈਨੂੰ ਅਸੀਂ ਮੁਕਤ ਕਰ ਦਿੰਦੇ ਹਾਂ, ਤੇਰੇ ਮੁੰਡਿਆਂ ਨੇ ਸਾਰਾ ਕੰਮ ਸੰਭਾਲ ਲਿਆ ਹੈ, ਤੂੰ ਕਿਉਂ ਚਿੰਤਾ ਕਰਦਾ ਹੈ? ਬਜ਼ੁਰਗ ਨੇ ਕਿਹਾ, ਜੇ ਮੈਂ ਕਲਪਦਾ ਹਾਂ ਤਾਂ ਹੀ ਇਹ ਮੁੰਡੇ ਕੰਮ ਕਰਦੇ ਹਨ, ਨਹੀਂ ਤਾਂ ਹੱਥ ਹੀ ਨਾ ਲਾਉਣ। ਜੇ ਮੈਂ ਮੁਕਤੀ ਵਾਲੇ ਪਾਸੇ ਲੱਗ ਗਿਆ ਤਾਂ ਇਹ ਸਾਰੇ ਭੁੱਖੇ ਮਰ ਜਾਣਗੇ। ਇਸ ਵਕਤ ਇਹ ਮੁਕਤੀ ਤੁਸੀਂ ਆਪਣੇ ਪਾਸ ਹੀ ਰੱਖੋ, ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਗੁਰੂ ਜੀ ਨੇ ਕਿਹਾ, ਚੰਗਾ ਭਾਈ ਤੇਰੀ ਮਰਜ਼ੀ ਹੈ, ਜੇ ਤੂੰ ਅਜੇ ਮੋਹ ਦੀਆਂ ਸੱਟਾਂ ਖਾਣੀਆਂ ਹਨ ਤਾਂ ਹੋਰ ਖਾ ਲੈ, ਪਰ ਸਾਡੀ ਨਿਗਾਹ ਤੇਰੇ ਵੱਲ ਹੋ ਗਈ ਹੈ। ਜਿਸ ਵੇਲੇ ਤੂੰ ਦੁਖੀ ਹੋ ਕੇ ਕਹੇਗਾ ਫਿਰ ਤੈਨੂੰ ਮੁਕਤ ਕਰਾਂਗੇ। ਇਹ ਗੱਲ ਕਹਿ ਕੇ ਗੁਰੂ ਜੀ ਉੱਥੋਂ ਚਲੇ ਗਏ। ਪਿੱਛੋਂ ਉਹ ਬਿਮਾਰ ਪੈ ਗਿਆ ਅਤੇ ਮੌਤ ਦੇ ਦਿਨ ਵੀ ਨੇੜੇ ਆ ਗਏ। ਉਸਦੇ ਘਰ ਵਿੱਚ ਇੱਕ ਬੁੱਢਾ ਕਮਜ਼ੋਰ ਬਲਦ ਸੀ। ਮਰਨ ਸਮੇਂ ਇਸਦਾ ਫੁਰਨਾ ਉਸ ਵੱਲ ਚਲਾ ਗਿਆ ਕਿ ਮੇਰੇ ਮਨ ਪਿੱਛੋਂ ਮੇਰੇ ਲੜਕੇ ਔਖੇ ਹੋ ਜਾਣਗੇ, ਕਿਉਂਕਿ ਇਹ ਬਲਦ ਬੜਾ ਹੀ ਬੁੱਢਾ ਹੋ ਗਿਆ ਹੈ, ਇਹਨਾਂ ਨੂੰ ਹੋਰ ਨਵਾਂ ਖਰੀਦਣਾ ਪਵੇਗਾ। ਇੰਜ ਦੀਆਂ ਸੋਚਾਂ ਸੋਚਦਿਆਂ ਹੋਇਆਂ ਦੇ ਉਸਦੇ ਪ੍ਰਾਣ ਨਿਕਲ ਗਏ। ਉਸਦੇ ਘਰ ਵਿੱਚ ਇੱਕ ਗਊ ਵੀ ਸੂਣ ਵਾਲੀ ਸੀ, ਉਸੇ ਵਿੱਚ ਪ੍ਰਵੇਸ਼ ਕਰਕੇ ਉਹ ਵੱਛਾ ਹੋ ਕੇ ਉਸੇ ਘਰ ਵਿੱਚ ਜੰਮ ਪਿਆ। ਉਸਦੇ ਲੜਕਿਆਂ ਨੇ ਪਾਲਿਆ, ਲੋੜ ਮੁਤਾਬਕ ਖੂਹ ਤੇ ਹੱਲ ਲਈ ਜੋਤ ਲਿਆ ਕਰਨ। 4-5 ਸਾਲ ਪਿੱਛੋਂ ਗੁਰੂ ਨਾਨਕ ਦੇਵ ਜੀ ਉਸੇ ਪਿੰਡ ਆਏ। ਉਸ ਬੁੱਢੇ ਬਾਬੇ ਦੇ ਲੜਕੇ ਨੂੰ ਮਿਲੇ, ਉਹਨਾਂ ਨੂੰ ਸੰਤ ਮਹਾਤਮਾ ਜਾਣ ਕੇ ਲੜਕਿਆਂ ਨੇ ਮੱਥਾ ਟੇਕਿਆ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਤੁਹਾਡਾ ਬੁੱਢਾ ਬਾਬਾ ਕਿੱਥੇ ਹੈ? ਲੜਕਿਆਂ ਨੇ ਕਿਹਾ, ਉਹ ਤਾਂ 4 ਕੁ ਸਾਲ ਹੋ ਗਏ ਮਰ ਗਿਆ ਹੈ। ਗੁਰੂ ਜੀ ਨੇ ਅੰਤਰ ਧਿਆਨ ਨਾਲ ਵੇਖਿਆ ਕਿ ਉਹ ਤਾਂ ਮਰ ਕੇ ਬਲਦ ਬਣਿਆ ਬੈਠਾ ਹੈ। ਗੁਰੂ ਜੀ ਉਸ ਬਲਦ ਪਾਸ ਆਏ ਅਤੇ ਉਸ ਨੂੰ ਪਿਛਲਾ ਜਨਮ ਚੇਤੇ ਕਰਾ ਕੇ ਕਿਹਾ, ਭਾਈ ਤੈਨੂੰ ਕਿਹਾ ਸੀ ਕਿ ਤੂੰ ਭਜਨ ਸਿਮਰਨ ਕਰਕੇ ਮੁਕਤੀ ਲੈ ਲੈ, ਪਰ ਤੂੰ ਨਹੀਂ ਸੀ ਮੰਨਿਆ, ਹੁਣ ਤੂੰ ਬਲਦ ਬਣ ਕੇ ਔਖਾ ਹੋ ਰਿਹਾ ਹੈ, ਜੇ ਮਰਜ਼ੀ ਹੈ ਤਾਂ ਹੁਣ ਵੀ ਮੰਨ ਜਾ। ਮੋਹ ਵਿੱਚ ਫਸਿਆ ਹੋਇਆ ਕਹਿਣ ਲੱਗਾ ਕਿ ਜੇ ਤੁਸੀਂ ਮੈਨੂੰ ਮੁਕਤ ਕਰ ਦੇਵੋਗੇ ਤਾਂ ਮੇਰੇ ਬੱਚੇ ਹੋਰ ਨਵਾਂ ਬਲਦ ਖਰੀਦਣਗੇ, ਇਹਨਾਂ ਪੁੱਤਰਾਂ ਨੂੰ 1,000 ਰੁਪਏ ਦੀ ਸੱਟ ਪੈ ਜਾਵੇਗੀ, ਇਹ ਵਿਚਾਰੇ ਕਰਜ਼ਾਈ ਹੋ ਜਾਣਗੇ, ਕਰਜ਼ਾ ਕਿਵੇਂ ਲਾਉਣਗੇ। ਇਹ ਆ ਕੇ ਕਹਿਣ ਲੱਗਾ, ਮੈਂ ਮੁਕਤ ਨਹੀਂ ਹੋਣਾ ਚਾਹੁੰਦਾ। ਗੁਰੂ ਜੀ ਫਿਰ ਚਲੇ ਗਏ। ਪਿੱਛੋਂ ਉਹ ਬੁਲਦ ਆਪਣੀ ਉਮਰ ਪੋ ਕੇ ਵਾਸ਼ਨਾ ਅਨੁਸਾਰ ਫਿਰ ਕੁੱਤੇ ਦੇ ਜਨਮ ਵਿੱਚ ਪੈ ਗਿਆ। ਇਹਨਾਂ ਦੇ ਘਰ ਦੇ ਪਿੱਛੇ ਪਾਸੇ ਸੁੰਨਾ ਉਜਾੜ ਸੀ, ਸਾਰੀ ਰਾਤ ਇਹ ਬੰਨੇ ਤੇ ਬੈਠ ਕੇ ਭੌਂਕਦਾ ਰਿਹਾ ਕਰੇ। ਸਤਿਗੁਰੂ ਨਾਨਕ ਦੇਵ ਜੀ ਫਿਰ ਆ ਪਹੁੰਚੇ, ਆ ਕੇ ਦੇਖਿਆ ਕਿ ਹੁਣ ਉਹ ਬਜ਼ੁਰਗ ਕੁੱਤਾ ਬਣਿਆ ਬੈਠਾ ਹੈ। ਗੁਰੂ ਜੀ ਨੇ ਪਾਸ ਆ ਕੇ ਸੂਝ ਦੇ ਕੇ ਪੁੱਛਿਆ, ਸੁਣ ਬੁੱਢਿਆ ਹੁਣ ਮੁਕਤ ਕਰ ਦਈਏ।
ਤਾਂ ਉਸਨੇ ਕਿਹਾ ਮਹਾਰਾਜ ਜੀ ਇਹ ਮੇਰੇ ਮੁੰਡੇ ਪੋਤਰੇ ਨੂੰਹਾਂ ਸਾਰੇ ਜੀ ਬੜੇ ਬੇਪਰਵਾਹ ਹਨ ਸਾਰੇ ਬੇਫਿਕਰ ਹੋ ਕੇ ਲੰਮੀਆਂ ਚਾਦਰਾਂ ਤਨ ਕੇ ਰਾਤ ਨੂੰ ਸੋ ਜਾਂਦੇ ਹਨ ਮੈਂ ਸਾਰੀ ਰਾਤ ਪਹਿਰਾ ਦਿੰਦਾ ਹਾਂ ਜੇ ਮੈਂ ਨਾ ਹੁੰਦਾ ਤਾਂ ਇਹਨਾਂ ਦਾ ਤਾਂ ਅੱਜ ਨੂੰ ਚੁੱਗਾ ਚੋੜ ਹੋ ਜਾਣਾ ਸੀ ਚੋਰਾਂ ਨੇ ਲੁੱਟ ਕੇ ਲੈ ਜਾਣਾ ਸੀ ਮੈਂ ਭੁੱਖਦਾ ਰਹਿੰਦਾ ਹਾਂ ਇਸੇ ਕਰਕੇ ਕੋਈ ਚੋਰ ਨੇੜੇ ਨਹੀਂ ਆਉਂਦਾ ਮੈਂ ਨਹੀਂ ਮੁਕਤ ਹੋਣਾ ਮੈਨੂੰ ਤਾਂ ਇਸ ਪਰਿਵਾਰ ਦੀ ਸੁੱਖ ਚਾਹੀਦੀ ਹੈ ਗੁਰੂ ਜੀ ਮੋਹ ਦਾ ਪ੍ਰਤਾਪ ਦੇ ਕੇ ਹੱਸ ਕੇ ਅੱਗੇ ਚਲੇ ਗਏ ਇਹ ਕੁੱਤੇ ਦਾ ਸਰੀਰ ਛੱਡ ਕੇ ਘਰ ਵਿੱਚ ਜਿੱਥੇ ਪੈਸੇ ਦੱਬੇ ਹੋਏ ਸਨ ਕੋਈ ਚੋਰੀ ਕਰਕੇ ਨਾ ਲੈ ਜਾਵੇ ਮਨ ਵੇਲੇ ਇਸੇ ਵਾਸ਼ਨਾ ਕਰਕੇ ਮੋਹ ਦਾ ਮਾਰਿਆ ਹੋਇਆ ਸੱਪ ਬਣ ਕੇ ਉਸੇ ਉੱਤੇ ਰਹਿਣ ਲੱਗ ਪਿਆ ਕੁਝ ਸਮਾਂ ਲੰਘਿਆ ਇੱਕ ਦਿਨ ਸਾਰੇ ਹੀ ਘਰ ਦੇ ਜੀ ਬਾਹਰ ਚਲੇ ਗਏ ਕੋਈ ਹੱਲ ਵੋਣ ਕੋਈ ਪੱਠੇ ਲੈਣ ਅਤੇ ਘਰ ਦੀਆਂ ਬੀਬੀਆਂ ਕਪਾਹ ਚੁਗਣ ਵਾਸਤੇ ਚਲੀਆਂ ਗਈਆਂ ਇੱਕ ਗੋਦੀ ਦੇ ਲੜਕੇ ਨੂੰ ਘਰ ਵਿੱਚ ਪੰਗੂੜੇ ਵਿੱਚ ਪਾ ਗਈਆਂ ਜਿਸ ਵੇਲੇ ਉਹ ਲੜਕਾ ਪਿੱਛੋਂ ਰੋਇਆ ਤਾਂ ਇਹ ਮੋਹ ਵਿੱਚ ਫਸਿਆ ਹੋਇਆ ਉਸ ਬੱਚੇ ਨੂੰ ਪਰਚਾਉਣ ਵਾਸਤੇ ਰੱਸੇ ਰਾਹੀਂ ਹੇਠਾਂ ਉੱਤਰ ਰਿਹਾ ਸੀ ਇਸਨੇ ਇਹ ਨਾ ਸੋਚਿਆ ਕਿ ਮੇਰਾ ਸੱਪ ਦਾ ਸਰੀਰ ਹੈ ਬੱਚੇ ਨੂੰ ਜ਼ਹਿਰ ਚੜ ਜਾਏਗੀ ਇਹ ਤਾਂ ਅਜੇ ਰੱਸੇ ਰਾਹੀਂ ਉੱਤਰ ਹੀ ਰਿਹਾ ਸੀ ਕਿ ਇਤਨੇ ਨੂੰ ਬਾਹਰੋਂ ਘਰ ਦਾ ਜੀ ਆ ਗਿਆ ਉਸਨੇ ਸੱਪ ਨੂੰ ਹੇਠਾਂ ਉੱਤਰਦਿਆਂ ਵੇਖ ਕੇ ਮਾਰ ਦਿੱਤਾ ਉਸ ਘਰ ਦਾ ਜੂਠਾ ਅਤੇ ਗੰਦਾ ਪਾਣੀ ਜਿਸ ਜਗ੍ਹਾ ਵਿੱਚ ਪੈਂਦਾ ਸੀ ਇਹ ਉਸ ਵਿੱਚ ਨਿੱਕਾ ਜਿਹਾ ਕੀੜਾ ਬਣ ਕੇ ਉਸ ਵਿੱਚ ਰਹਿਣ ਲੱਗ ਪਿਆ ਬੜਾ ਹੀ ਦੁਖੀ ਹੋਇਆ ਇਤਨੇ ਨੂੰ ਗੁਰੂ ਜੀ ਫਿਰ ਵਿਚਰਦੇ ਵਿਚਰਦੇ ਉੱਥੇ ਆ ਪਹੁੰਚੇ ਅਤੇ ਉਸ ਬਜ਼ੁਰਗ ਦੇ ਮੁੰਡਿਆਂ ਨੇ ਮੱਥਾ ਟੇਕਿਆ ਹੁਣ ਗੁਰੂ ਜੀ ਨੇ ਆਪਣੀ ਦਿਵ ਦ੍ਰਿਸ਼ਟੀ ਦੁਆਰਾ ਜਦੋਂ ਤੱਕਿਆ ਤਾਂ ਉਹ ਘਰ ਦੇ ਗੰਦੇ ਪਾਣੀ ਵਿੱਚ ਕੀੜਾ ਰੂਪ ਬਣਿਆ ਹੋਇਆ ਸੀ ਗੁਰੂ ਜੀ ਨੇ ਕਿਹਾ ਮਰਦਾਨਿਆ ਇਸ ਟੋਏ ਵਿੱਚੋਂ ਇਹ ਕੀੜਾ ਕੱਢ ਮਰਦਾਨਾ ਕਹਿਣ ਲੱਗਾ ਮਹਾਰਾਜ ਇਸ ਕੀੜੇ ਨਾਲ ਤੁਹਾਡਾ ਕੀ ਕੰਮ ਹੈ ਕਿਉਂ ਮੇਰੇ ਗੰਦੇ ਪਾਣੀ ਵਿੱਚ ਹੱਥ ਪਵਾਉਂਦੇ ਹੋ ਗੁਰੂ ਜੀ ਨੇ ਕਿਹਾ ਮਰਦਾਨਿਆ ਡਰ ਨਾ ਹੱਥ ਧੋਣ ਲਈ ਸਾਡਾ ਇਸ ਨਾਲ ਬੜਾ ਹੀ ਦੇਰ ਦਾ ਕੰਮ ਹੈ ਭਾਈ ਮਰਦਾਨੇ ਨੇ ਡੱਕੇ ਨਾਲ ਕੱਢ ਕੇ ਕੀੜਾ ਬਾਹਰ ਰੱਖ ਦਿੱਤਾ ਜੋਜੀ ਪ੍ਰੀਤਮ ਨੇ ਭਾਈ ਮਰਦਾਨੇ ਦੇ ਹੱਥ ਧਵਾ ਕੇ ਉਸ ਕੀੜੇ ਤੇ ਪਾਣੀ ਪਵਾਇਆ ਉਸਦੀ ਸੁਰਤ ਨੂੰ ਜਗਾ ਕੇ ਪੁੱਛਿਆ ਭਾਈ ਦੱਸ ਤੇਰਾ ਹਾਲ ਕਿਵੇਂ ਗੁਜ਼ਰਦਾ ਹੈ ਉਸ ਵੇਲੇ ਸਰੀਰ ਨੂੰ ਹਿਲਾ ਕਿੜਕਿੜਾ ਕੇ ਬੋਲਿਆ ਅਤੇ ਰੋ ਪਿਆ ਅਤੇ ਕਿਹਾ ਮਹਾਰਾਜ ਮੈਂ ਬੜਾ ਦੁਖੀ ਹਾਂ ਮੈਨੂੰ ਛੁਡਾਓ ਤਾਂ ਚੋਜੀ ਪ੍ਰੀਤਮ ਨੇ ਆਪਣੇ ਚਰਨਾਂ ਨਾਲ ਛੁਆ ਕੇ ਸਤਨਾਮ ਵਾਹਿਗੁਰੂ ਕਹਿ ਕੇ ਪਾਣੀ ਦਾ ਛੱਟਾ ਮਾਰ ਕੇ ਉਸਨੂੰ ਮੁਕਤ ਕਰ ਦਿੱਤਾ ਹੁਣ ਇਹ ਕੀੜੇ ਦਾ ਸਰੀਰ ਤਿਆਗ ਕੇ ਇੱਕ ਦਿਵ ਮੂਰਤੀ ਧਾਰ ਕੇ ਇੱਕ ਪਾਲਕੀ ਵਿੱਚ ਬੈਠਾ ਹੈ ਸਾਰਾ ਪਰਿਵਾਰ ਉਸਨੂੰ ਤੱਕ ਰਿਹਾ ਹੈ ਉਹ ਆਪਣੇ ਪਰਿਵਾਰ ਨੂੰ ਕਹਿੰਦਾ ਹੈ ਕਿ ਮੈਂ ਤੁਹਾਡਾ ਬਿਰਧ ਬਾਬਾ ਸੀ ਤੁਹਾਡੇ ਮੋਹ ਵਿੱਚ ਫਸੇ ਹੋਣ ਕੇ ਮੈਂ ਬੈਲ ਕੁੱਤਾ ਸੱਪ ਕੀੜਾ ਕਈ ਜਨਮ ਤਾਰੇ ਅਤੇ ਬੜਾ ਹੀ ਦੁੱਖ ਭੋਗਿਆ ਪਰ ਤੁਸੀਂ ਮੋਹ ਵਿੱਚ ਨਾ ਫਸਣਾ ਤੁਹਾਡੇ ਘਰ ਪਰਮੇਸ਼ਵਰ ਸਰੂਪ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਬੈਠੇ ਹਨ ਤੁਸੀਂ ਇਹਨਾਂ ਦੀ ਸੇਵਾ ਕਰੋ ਅਤੇ ਇਹਨਾਂ ਦੇ ਵਚਨ ਮੰਨ ਕੇ ਸੁੱਖ ਭੋਗੋ ਇਹ ਕਹਿ ਉਹ ਸੱਚਖੰਡ ਨੂੰ ਚਲਾ ਗਿਆ ਅੱਖੀ ਵੇਖ ਨਾ ਲੱਜੀਆਂ ਬਹੁ ਰੰਗ ਤਮਾਸ਼ੇ ਉਸਤਾ ਨਿੰਦਾ ਕੰਨ ਸੁਣ ਲੋ ਬੰਦੇ ਹਾਸੇ ਸਾਦੀ ਜੀਵ ਨਾ ਲੱਜੀਆਂ ਕਰ ਭੋਗ ਬਿਲਾਸੇ ਨੱਕ ਨਾ ਲੱਜਾ ਵਾਸ ਲੈ ਦੁਰਗੰਧ ਸੁਵਾਸੇ ਰੱਜ ਨਾ ਕੋਈ ਜੀਵ ਆ ਕੂੜੇ ਪਰਵਾਸੇ ਪੀਰ ਮਰੀਦਾਂ ਪਿਰ ਹੜੀ ਸੱਚੀ ਰਹਿ ਰਾਸੇ ਇਹੀ ਗੱਲ ਹੈ ਅੱਜ ਹਰ ਇਨਸਾਨ ਪਹਿਲੇ ਆਪਣੇ ਬੱਚਿਆਂ ਦੇ ਫਿਰ ਉਹਨਾਂ ਬੱਚਿਆਂ ਦੇ ਮੋਹ ਵਿੱਚ ਫਸਿਆ ਪਰ ਮਰਤ ਦੇ ਰਸਤੇ ਵੱਲ ਤੁਰਨ ਨੂੰ ਤਿਆਰ ਹੀ ਨਹੀਂ ਜੇ ਕੋਈ ਕਹੇ ਭਜਨ ਬੰਦਗੀ ਕਰਨ ਨੂੰ ਤਾਂ ਆਖ ਦਿੰਦਾ ਹੈ ਕਿ ਅਜੇ ਬੜੀ ਉਮਰ ਪਈ ਹੈ ਕਰ ਲਵਾਂਗੇ ਪਰ ਉਹ ਇਹ ਭੁੱਲ ਜਾਂਦਾ ਹੈ ਹਮ ਆਦਮੀ ਹਾਂ ਇਕਦਮੀ ਪਰ ਜਿਸ ਦੀ ਇਹ ਮੋਹ ਦੀ ਪਕੜ ਨਹੀਂ ਹੁੰਦੀ ਜਾਂ ਦੁਨਿਆਵੀ ਕੋਈ ਪਕੜ ਨਹੀਂ ਉੱਥੇ ਹੀ ਕੋਈ ਕਲਪਨਾ ਨਹੀਂ ਉੱਥੇ ਕੋਈ ਰੋਣਾ ਨਹੀਂ ਉਹ ਹਰ ਹਾਲ ਵਿੱਚ ਇਕਸਾਰ ਰਹਿੰਦਾ ਹੈ ਅਤੇ ਪਰਮੇਸ਼ਵਰ ਦੀ ਬੰਦਗੀ ਵਿੱਚ ਜੁੜਿਆ ਰਹਿੰਦਾ ਹੈ ਜਿਨ੍ਹਾਂ ਨੂੰ ਨਿਰੰਕਾਰ ਆਪਣੀ ਬੰਦਗੀ ਦੀ ਮਸਤੀ ਬਖਸ਼ ਦੇਵੇ ਫਿਰ ਉਹ ਸੰਸਾਰਿਕ ਦੁੱਖਾਂ ਸੁੱਖਾਂ ਦੀ ਪਕੜ ਵਿੱਚ ਨਹੀਂ ਫਸਦੇ ਬਲਕਿ ਹਰ ਹਾਲ ਵਿੱਚ ਸਹਿਜ ਅਵਸਥਾ ਵਿੱਚ ਵਿਚਰਦੇ ਹਨ ਜਿਸ ਦੀ ਚੋਲੀ ਵਿੱਚ ਗੁਰੂ ਟੁੱਟ ਕੇ ਆਪਣੇ ਪ੍ਰੇਮ ਦੀ ਦਾਤ ਪਾ ਦੇਵੇ ਜਿਹੜਾ ਸੱਚਾ ਹੈ ਮਰਨ ਤੋਂ ਬਾਅਦ ਵੀ ਸਾਥ ਦੇਣ ਵਾਲਾ ਹੈ ਜਿਸ ਉੱਤੇ ਦਿਆਲ ਹੋ ਕੇ ਗੁਰੂ ਸੱਚੇ ਪਿਆਰ ਦਾ ਜਿਸ ਨੂੰ ਰਸ ਚੁਕਾ ਦੇਵੇ ਉਸਦੇ ਅੰਦਰੋਂ ਇਹ ਪਰਿਵਾਰ ਦੀਆਂ ਝੂਠੀਆਂ ਪ੍ਰੀਤੀਆਂ ਦੀ ਮੋਹ ਦੀ ਪਕੜ ਨਿਕਲ ਜਾਂਦੀ ਹੈ ਉਹ ਆਪਣੇ ਪਰਿਵਾਰ ਨਾਲ ਬੱਚਿਆਂ ਨਾਲ ਪਿਆਰ ਤਾਂ ਕਰਦਾ ਹੈ ਪਰ ਅਸਲੀ ਗੰਢ ਗੁਰੂ ਪਰਮੇਸ਼ਵਰ ਨਾਲ ਰੱਖਦਾ ਹੈ ਉਹ ਪਰਿਵਾਰ ਵਿੱਚ ਵਿਚਰਦਾ ਹੈ ਗ੍ਰਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੈ ਪਰ ਉਹਨਾਂ ਵਿੱਚ ਲਿਪਤ ਨਹੀਂ ਹੁੰਦਾ ਕਿਉਂਕਿ ਉਸਨੂੰ ਇਹ ਸਮਝ ਆ ਜਾਂਦੀ ਹੈ ਇਹ ਜੋ ਮਾਤਾ ਪਿਤਰ ਪੁੱਤਰ ਦੀਆਂ ਸੰਬੰਧੀ ਹਨ ਇਹ ਪਿਛਲੇ ਜਨਮਾਂ ਦੇ ਸੰਜੋਗਾਂ ਕਰਕੇ ਮਿਲੇ ਹਨ ਅੰਤ ਸਮੇਂ ਇਹਨਾਂ ਵਿੱਚੋਂ ਕਿਸੇ ਨੇ ਸਹਾਈ ਨਹੀਂ ਹੋਣਾ ਉਸਨੂੰ ਇਹ ਸੋਝੀ ਆ ਜਾਂਦੀ ਹੈ ਕਿ ਇਹ ਦੁਨਿਆਵੀ ਪ੍ਰੀਤਾਂ ਸਾਰੀਆਂ ਝੂਠੀਆਂ ਅਤੇ ਮਤਲਬੀ ਹਨ ਅਤੇ ਜਿਸ ਨੂੰ ਇਹ ਸਮਝ ਆ ਜਾਵੇ ਕਿ ਦੁਨੀਆਂ ਦੇ ਸਾਰੇ ਸਾਕ ਝੂਠੇ ਹਨ ਜਿਨ੍ਹਾਂ ਨੂੰ ਇਹ ਸੰਸਾਰ ਮਿਥਿਆ ਨਜ਼ਰ ਆ ਜਾਵੇ ਫਿਰ ਹੀ ਉਹ ਗੁਰੂ ਨਾਨਕ ਦੇਵ ਜੀ ਦਾ ਪਿਆਰ ਦਾ ਪੱਲਾ ਫੜਦੇ ਹਨ ਅਤੇ ਕਹਿੰਦੇ ਹਨ ਸੱਬੇ ਸਾਕ ਕੁੜਾਵੇ ਡਿੱਠੇ ਧੁੱਪ ਲੈ ਟੈਡੈ ਲਾਗੀ ਉਹਨਾਂ ਨੂੰ ਇੱਥੋਂ ਤੱਕ ਸਮਝ ਆ ਜਾਂਦੀ ਹੈ ਕਿ ਇਹ ਮੇਰੇ ਸਰੀਰ ਦਾ ਸਾਕ ਵੀ ਕੁੜਾਵਾ ਹੈ ਇਸਨੇ ਮੇਰਾ ਸਾਥ ਨਹੀਂ ਦੇਣਾ
इस नूं भी अग ने समेट लेना है अते मैं अपनी आत्मा नूं लैके दरगाह नूं जाना है, निरंकार दे चरणां विच जाना है। इस लई उह अपनी आत्मा नूं सवारदे हन, अपनी आत्मक तरक्की वल ध्यान दिंदे हन। इस साखी तों सानूं भी सेध लैनी चाहीदी है, सानूं भी संसार मिथ्या नजर आवे, साडा भी मन गुरु नानक नाल भिज जावेगा। जद तक संसार नाल जुड़े हाँ, निरंकार नाल किवें जुड़ांगे, रहिए संसार विच पर मन निरंकार वल रहे, मोदी पकड़ तों उपर उठ के गुरु दे चरणां विच जुड़िए, गुरु नाल प्रीत करके असली आनंद नूं प्राप्त करिए अते अपना मनुखा जन्म सफल करिए, तियां पुत्रां नाल परिवार नाल प्यार करिए, उन्हां प्रति अपनियां जिम्मेवारियां निभाइए, पर अंदरों साडियां गंढां अपने गुरु पिता नाल पैण, अंदरली साथ अंदरला प्रेम गुरु नाल होवे। चल ओए बुल्लिया उत्थे चलिए, जिथे वसन अन्ने, ना कोई सानूं पछाण सके, ना कोई सानूं मन्ने। वाहिगुरु जी का खालसा, वाहिगुरु जी की फतेह।